ਹੈਲੋ ਦਿਸ ਦਿਲਜੀਤ ਵੈਲਕਮ ਆਲ ਆਫ ਯੂ ਟੂ ਫਰੈਂਡਸ ਕੰਪਿਊਟਰ ਪਾਸੋਂ। ਅੱਜ ਮੈਂ ਤੁਹਾਨੂੰ ਟਾਈਪਿੰਗ ਮੁਕਾਬਲੇ ਦਾ ਰਿਜ਼ਲਟ ਦੱਸਣ ਜਾ ਰਿਹਾ ਜੋ ਸਾਡੇ ਇੱਥੇ ਕੰਪਿਊਟਰ ਸੈਂਟਰ ਜਿਸ ਦਾ ਨਾਮ ਹੈ ਫਰੈਂਡਸ ਕੰਪਿਊਟਰ ਪਾਸੋਂ ਜੋ ਪਾਸੋਂ ਵਿੱਚ ਹੀ ਸਥਿਤ ਹੈ ਇੱਥੇ ਲਿਆ ਗਿਆ ਸੀ। ਇਹ ਟਾਈਪਿੰਗ ਮੁਕਾਬਲਾ ਇਹ ਕਿਸ ਤਰ੍ਹਾਂ ਦਾ ਮੁਕਾਬਲਾ ਸੀ, ਹੋ ਸਕਦਾ ਜ਼ਿਆਦਾਤਰ ਲੋਕ ਨਾ ਜਾਣਦੇ ਹੋਣ ਕਿਉਂਕਿ ਜ਼ਿਆਦਾ ਅਸੀਂ ਐਡਵਰਟਾਈਜ਼ਮੈਂਟ ਨਹੀਂ ਕਰ ਸਕੇ ਕੁਝ ਕਾਰਨਾਂ ਕਰਕੇ। ਤੇ ਜਿਨ੍ਹਾਂ ਨੇ ਇਸ ਮੁਕਾਬਲੇ ਬਾਰੇ ਜਾਣਕਾਰੀ ਲੈਣੀ ਹੈ ਕੀ ਸੀ ਇਹ ਤਾਂ ਉਹ ਆਪ ਪੜ੍ਹ ਸਕਦੇ ਨੇ ਪੂਰਾ। ਮੈਂ ਤੁਹਾਡਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦਾ, ਇਸ ਕਰਕੇ ਮੈਂ ਇਹਨੂੰ ਨਹੀਂ ਪੜ੍ਹੂੰਗਾ। ਹਾਂ, ਥੋੜ੍ਹਾ ਜਿਹਾ ਦੱਸ ਦੇਣਾ ਕਿ ਇਹਦੇ ਵਿੱਚ ਪਹਿਲਾ ਇਨਾਮ 5000 ਰੁਪਏ ਸੀਗਾ, 10 ਮਿੰਟ ਦੀ ਟਾਈਪਿੰਗ ਸੀਗੀ। ਦੂਜਾ ਇਨਾਮ 1000 ਰੁਪਏ ਸੀ। ਤੀਜਾ, ਚੌਥਾ ਅਤੇ ਪੰਜਵਾਂ 3 ਹੋਰ ਇਨਾਮ ਸੀ ਜਿਹੜੇ 500 ਰੁਪਏ ਦੇ ਸੀਗੇ। ਇਹ 28/7/2019 ਅੱਜ ਦਿਨ ਐਤਵਾਰ ਨੂੰ ਸੀਗਾ ਇਹ ਟਾਈਪਿੰਗ ਮੁਕਾਬਲਾ ਜੋ ਤਕਰੀਬਨ ਲਗਭਗ 1 ਵਜੇ ਤੱਕ ਪੂਰਾ ਹੋ ਗਿਆ ਸੀਗਾ। ਇਸ ਵਿੱਚ ਲਗਭਗ 17 ਕੁ ਬੱਚਿਆਂ ਨੇ ਰਜਿਸਟ੍ਰੇਸ਼ਨ ਕਰਵਾਈ ਸੀਗੀ ਅਤੇ ਜਿਹਦੇ ਵਿੱਚੋਂ ਅੱਜ 12 ਕੁ ਬੱਚੇ ਟਾਈਪਿੰਗ ਟੈਸਟ 'ਤੇ ਪਹੁੰਚੇ ਸੀਗੇ ਜਿਨ੍ਹਾਂ ਦਾ ਟਾਈਪਿੰਗ ਟੈਸਟ ਹੋਇਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਜਿਸ ਵਿੱਚ ਟਾਈਪਿੰਗ ਦਾ ਗੁਣ ਹੈ ਉਸ ਨੂੰ ਹੋਰ ਨਿਖਾਰਿਆ ਜਾਵੇ ਅਤੇ ਸਿਰਫ ਉਸੇ ਨੂੰ ਫਸਟ ਲਿਆਂਦਾ ਜਾਵੇ ਜਿਸ 'ਚ ਐਕਚੁਅਲ 'ਚ ਗੁਣ ਹੈ ਤੇਜ਼ ਟਾਈਪਿੰਗ ਕਰਨ ਦਾ। ਇਸ ਟੈਸਟ ਲਈ ਜੋ ਵੀ ਕੰਡੀਸ਼ਨਾਂ ਸੀ ਉਹ ਜ਼ਿਆਦਾਤਰ ਮੈਂ ਇੱਥੇ ਲਿਖੀਆਂ ਹੋਈਆਂ ਨੇ। ਪਲੀਜ਼ ਇਸ ਨੂੰ ਪੜ੍ਹ ਕੇ ਮੈਨੂੰ ਆਪਣੇ ਕੀਮਤੀ ਸੁਜੈਸ਼ਨ ਜ਼ਰੂਰ ਦਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਅਗਰ ਦੁਬਾਰਾ ਇਹ ਟਾਈਪਿੰਗ ਟੈਸਟ ਮੈਂ ਅੱਗੇ ਰੱਖਦਾ ਤਾਂ ਉਹ ਸੁਜੈਸ਼ਨਾਂ ਨੂੰ ਧਿਆਨ 'ਚ ਰੱਖਾਂ। ਪਲੀਜ਼ ਇਹਨੂੰ ਜ਼ਰੂਰ ਪੜ੍ਹਿਓ। ਮੈਂ ਥੋੜ੍ਹਾ ਜਿਹਾ ਅੱਗੇ ਕਰ ਦੇਣਾ, ਇਹਨੂੰ ਪੌਜ਼ ਕਰਕੇ ਤੁਸੀਂ ਪੜ੍ਹ ਕੇ ਮੈਨੂੰ ਨੀਚੇ ਸੁਜੈਸ਼ਨ ਦੇ ਦਿਓ। ਇਹ ਫਰੈਂਡਸ ਕੰਪਿਊਟਰ ਪਾਸੋਂ ਦਾ ਐਡਰੈਸ ਹੈ, ਇਹ ਮੇਰਾ ਮੋਬਾਈਲ ਨੰਬਰ ਹੈ। ਅਗਰ ਕਿਸੇ ਨੂੰ ਕੋਈ ਕੰਡੀਸ਼ਨ ਨਹੀਂ ਚੰਗੀ ਲੱਗਦੀ ਉਹ ਵੀ ਮੈਨੂੰ ਦੱਸ ਦਿਓ, ਠੀਕ ਹੈ ਜੀ। ਮੈਂ ਸਾਰਾ ਲਿਖਿਆ ਹੋਇਆ, ਪੜ੍ਹ ਲਿਓ ਪਲੀਜ਼। ਅਤੇ ਹੁਣ ਆਪਾਂ ਆਉਂਦੇ ਹਾਂ ਜੀ ਵਿਨਰ 'ਤੇ। ਤਾਂ ਜਿਹੜਾ ਫਸਟ ਵਿਨਰ ਹੈ, ਪਹਿਲੀ ਪੋਜੀਸ਼ਨ ਜਿਹਨੇ ਹਾਸਿਲ ਕੀਤੀ ਹੈ, ਵਿਜੇ ਕੁਮਾਰ ਸਨ ਆਫ ਸੇਵਾਰਾਮ, ਵਿਲੇਜ ਕੈਦੂਪੁਰ। ਇਹ ਮੁੰਡਾ ਹੈ, ਇਹ ਮੇਰੀ ਫੋਟੋ ਹੈ ਜੀ, ਇਹਨੂੰ ਅਸੀਂ ਇਨਾਮ ਦੇ ਰਹੇ ਹਾਂ। ਅਤੇ ਇਹਨਾਂ ਦੀ ਸਪੀਡ ਆਈ ਹੈ ਜੀ ਸਪੀਡ 56.21 ਵਰਡ ਪਰ ਮਿੰਟ, ਮਤਲਬ 56.21 ਵਰਡ 1 ਮਿੰਟ ਦੇ ਵਿੱਚ ਇਹ ਟਾਈਪ ਕਰ ਦਿੰਦੇ ਨੇ, ਇੰਨੀ ਫਾਸਟ ਸਪੀਡ ਹੈ ਇਹਨਾਂ ਦੀ। ਅਗਲਾ ਦੂਜਾ ਇਨਾਮ ਮਿਲਿਆ ਜੀ ਗੁਰਵਿੰਦਰ ਦਾਸ ਸਨ ਆਫ ਬਲਜੀਤ ਦਾਸ, ਵਿਲੇਜ ਭਾਸੋਂ। ਇਹਨਾਂ ਦੀ ਸੈਕਿੰਡ ਪੋਜੀਸ਼ਨ ਆਈ ਹੈ ਅਤੇ ਇਹਨਾਂ ਦੀ ਸਪੀਡ ਹੈਗੀ ਹੈ 41.99 ਵਰਡ ਪਰ ਮਿੰਟ, ਲਗਭਗ 42 ਸ਼ਬਦ ਪਰ ਮਿੰਟ ਇਹਨਾਂ ਦੀ ਸਪੀਡ ਹੈ। ਅਗਲਾ ਅਤੇ ਇਹਨਾਂ ਦੀ ਦੂਜੀ ਫੋਟੋ ਹੈ ਜੀ। ਅਗਲਾ ਇਨਾਮ ਥਰਡ ਪੋਜੀਸ਼ਨ ਸੰਦੀਪ ਸਿੰਘ, ਇਹਨਾਂ ਨੂੰ 1000 ਰੁਪਏ ਇਨਾਮ ਮਿਲਿਆ, ਸੌਰੀ ਗੁਰਵਿੰਦਰ ਦਾਸ ਨੂੰ, ਠੀਕ ਹੈ, ਗੁਰਵਿੰਦਰ ਦਾਸ ਨੂੰ ਇਹਨਾਂ ਨੂੰ 1000 ਰੁਪਏ ਇਨਾਮ ਮਿਲਿਆ। ਉਸ ਤੋਂ ਪਹਿਲਾਂ 5000 ਇਨਾਮ ਸੀ। ਤੀਸਰਾ ਇਨਾਮ ਮਿਲਿਆ ਜੀ ਸੰਦੀਪ ਸਿੰਘ ਸਨ ਆਫ ਗੁਰਮੇਲ ਸਿੰਘ, ਵਿਲੇਜ ਮਟੋਰਡਾ। ਇਹ ਨੇ ਜੀ, ਇਹਨਾਂ ਨੂੰ ਥਰਡ ਪੋਜੀਸ਼ਨ ਆਈ ਹੈ, ਇਹਨਾਂ ਦੀ 500 ਰੁਪਏ ਇਨਾਮ ਮਿਲਿਆ। ਉਸ ਤੋਂ ਬਾਅਦ ਇਹਨਾਂ ਦੀ ਸਪੀਡ ਹੈਗੀ ਸੀ 41.46 ਵਰਡ ਪਰ ਮਿੰਟ, 41.46 ਵਰਡ ਪਰ ਮਿੰਟ ਇਹਨਾਂ ਦੀ ਸਪੀਡ ਸੀ। ਇਹ ਦੂਸਰੀ ਫੋਟੋ ਹੈ ਜੀ ਇਹਨਾਂ ਦੀ। ਉਸ ਤੋਂ ਬਾਅਦ ਫੋਰਥ ਪੋਜੀਸ਼ਨ ਕੁਲਵਿੰਦਰ ਸਿੰਘ ਸਨ ਆਫ ਅਜੈਬ ਸਿੰਘ, ਵਿਲੇਜ ਸੁੱਧੇਵਾਲ। ਇਹਨਾਂ ਦੀ ਸਪੀਡ 37.71 ਵਰਡ ਪਰ ਮਿੰਟ ਇਹਨਾਂ ਦੀ ਸਪੀਡ ਸੀ ਜੀ। ਅਗਲੀ ਫਿਫਥ ਪੋਜੀਸ਼ਨ ਹੈਗੀ ਰੁਪਿੰਦਰ ਸਿੰਘ ਸਨ ਆਫ ਗੁਰਚਰਨ ਸਿੰਘ, ਵਿਲੇਜ ਭਾਸੋਂ। ਇਹ ਨੇ ਜੀ, ਇਹ ਵੀ ਇਹਨਾਂ ਨੂੰ ਫਿਫਥ ਪੋਜੀਸ਼ਨ ਮਿਲੀ ਹੈ। ਇਹਨਾਂ ਦੀ ਸਪੀਡ 35.3 ਵਰਡ ਪਰ ਮਿੰਟ, 1 ਮਿੰਟ ਦੇ ਵਿੱਚ ਇਹ 35.3 ਵਰਡ ਲਿਖ ਦਿੰਦੇ ਨੇ ਜੀ। ਇਹ ਸੀ ਸਾਰੇ ਵਿਨਰ। ਇਸ ਟਾਈਪਿੰਗ ਟੈਸਟ ਵਿੱਚ ਉਹੀ ਵਿਨਰ ਨੇ ਜਿਨ੍ਹਾਂ ਦੀ ਰੀਅਲ ਦੇ ਵਿੱਚ ਸਪੀਡ ਜ਼ਿਆਦਾ ਹੈ ਅਤੇ 92% ਤੋਂ ਉੱਪਰ ਐਕੂਰੇਸੀ ਹੈ। ਇਸ ਟਾਈਪਿੰਗ ਟੈਸਟ ਵਿੱਚ ਕੈਂਡੀਡੇਟ ਦੁਆਰਾ ਹੀ ਵੈਬਸਾਈਟ ਚੁਣੀ ਗਈ ਜਿਨ੍ਹਾਂ ਨੇ ਭਾਗ ਲੈਣਾ ਸੀਗਾ। ਪਹਿਲਾਂ ਸਟੂਡੈਂਟਸ ਨੇ, ਕੈਂਡੀਡੇਟਸ ਨੇ ਪੰਜਾਬ ਐਗਜ਼ਾਮ ਪੋਰਟਲ ਵੈਬਸਾਈਟ ਚੁਣੀ ਸੀ ਟਾਈਪਿੰਗ ਟੈਸਟ ਦੇਣ ਲਈ। ਅਤੇ ਜਦੋਂ ਅਸੀਂ ਉਸ 'ਤੇ ਟਾਈਪਿੰਗ ਟੈਸਟ ਲਿਆ ਤਾਂ ਜ਼ਿਆਦਾਤਰ ਬੱਚਿਆਂ ਦੀ ਸਪੀਡ ਜਿਹੜੇ ਵਧੀਆ ਸਪੀਡ ਵਾਲੇ ਸੀਗੇ 35 ਵਰਡ ਪਰ ਮਿੰਟ ਸੀਗੀ ਅਤੇ ਐਕੂਰੇਸੀ ਅਲੱਗ-ਅਲੱਗ ਸੀਗੀ। ਪਰ ਇਹਦੇ ਵਿੱਚ ਸਪੀਡ 35 ਤੋਂ ਵੱਧ ਨਹੀਂ ਰਹੀ ਸੀ। ਮੈਂ ਅਸਲ 'ਚ ਪਹਿਲੀ ਵਾਰ ਹੀ ਦੇਖੀ ਸੀ ਸਾਈਟ, ਮੈਂ ਇਸ 'ਤੇ ਪ੍ਰੈਕਟਿਸ ਨਹੀਂ ਕੀਤੀ ਕਿਉਂਕਿ ਸਟੂਡੈਂਟਸ ਨੇ ਹੀ ਇਹ ਦੱਸਿਆ ਸੀਗਾ ਵੀ ਇਹ ਸਾਈਟ 'ਤੇ ਲੈ ਲਓ। ਬਟ ਇਸ ਸਾਈਟ ਦੇ ਵਿੱਚ ਇੱਕ ਪ੍ਰੋਬਲਮ ਸੀ ਕਿ ਇਸ ਸਪੀਡ
ਮੇਜ਼ਰਮੈਂਟ ਜਿਹੜੀ ਕਰਦੀ ਸੀ ਉਹ 10 ਮਿੰਟ ਦੇ ਅਕੋਰਡਿੰਗ ਕਰਦੀ ਸੀ। ਜਿਸ ਬੱਚੇ ਨੇ 5 ਮਿੰਟ 'ਚ ख़त्म कर लिया ਜਾਂ ਕਿਸੇ ਨੇ 2 ਮਿੰਟ 'ਚ 3 ਮਿੰਟ 'ਚ, ਉਹਦੀ ਸਪੀਡ 35 ਤੋਂ ਵੱਧ ਨਹੀਂ, 350 ਸ਼ਬਦ ਸੀਗੇ ਇਹਦੇ ਵਿੱਚ, ਤੇ ਉਹ 35 ਸਪੀਡ ਬਣ ਜਾਂਦੀ ਸੀ ਜਿਨ੍ਹਾਂ ਨੇ ਪੂਰਾ ਲਿਖ ਦਿੰਦੇ ਸੀਗੇ। ਬਟ ਐਕੂਰੇਸੀ ਜ਼ਰੂਰ ਥੋੜੀ ਜਿਹੀ ਵੈਰੀ ਕਰਦੀ ਸੀਗੀ। ਪਰ ਮੈਂ ਮੇਰਾ ਇੱਕ ਦੋਸਤ ਜੋ ਇਸ ਵਿੱਚ ਭਾਗ ਲੈ ਰਿਹਾ ਸੀ, ਕਲਾਸ ਫੈਲੋ, ਉਹ ਨਾਰਾਜ਼ ਹੋ ਗਿਆ। ਉਹ ਚਾਹੁੰਦਾ ਸੀਗਾ ਉਹਦੀ ਐਕੂਰੇਸੀ ਜ਼ਿਆਦਾ ਸੀ ਕਿ ਉਸ ਨੂੰ ਫਸਟ ਘੋਸ਼ਿਤ ਕੀਤਾ ਜਾਵੇ, ਬਟ ਕਿਉਂਕਿ ਸਪੀਡ ਬਹੁਤ ਅਲੱਗ-ਅਲੱਗ ਹੋ ਸਕਦੀ ਸੀਗੀ, ਇਸ ਕਰਕੇ ਮੈਂ ਇਸ ਦੀ ਬਜਾਏ ਖਿਲਾਰੇ ਤੇ ਲੈਣਾ ਜ਼ਿਆਦਾ ਸਹੀ ਸਮਝਿਆ। ਉਹ ਵੀ ਸਭ ਦੀ ਸਹਿਮਤੀ ਨਾਲ ਖਿਲਾਰੇ ਤੇ ਲਿਆ। ਸਿਰਫ ਇੱਕ ਕੈਂਡੀਡੇਟ ਸੀਗਾ ਔਰ ਜਿਹੜਾ ਮੇਰਾ ਦੋਸਤ ਹੀ ਸੀਗਾ, ਉਹ ਨਹੀਂ ਚਾਹੁੰਦਾ ਸੀ ਕਿ ਟਾਈਪਿੰਗ ਟੈਸਟ ਕਿਸੇ ਹੋਰ ਸਾਈਟ ਤੇ ਵੀ ਲਿਆ ਜਾਵੇ, ਤਾਂ ਕਿਉਂਕਿ ਉਸ ਦੀ ਐਕੂਰੇਸੀ ਜ਼ਿਆਦਾ ਸੀਗੀ, ਸ਼ਾਇਦ ਮੈਂ ਬਾਕੀ ਕੈਂਡੀਡੇਟ ਨਾਲ ਬੇਇਨਸਾਫੀ ਨਹੀਂ ਕਰਨਾ ਚਾਹੁੰਦਾ ਸੀਗਾ। ਹਾਲਾਂਕਿ ਮੈਂ ਆਪਣੇ ਦੋਸਤ ਨੂੰ ਨਾਰਾਜ਼ ਕਰ ਲਿਆ, ਪਰ ਚਲੋ ਕੋਈ ਨਹੀਂ, ਉਹ ਸ਼ਾਇਦ ਸਮਝ ਜਾਏਗਾ ਕਿ ਮੇਰੀ ਮਜਬੂਰੀ ਸੀਗੀ। ਮੈਂ ਸਭ ਨੂੰ ਸਹੀ ਰਿਐਲਿਟੀ ਦੇ ਵਿੱਚ ਜੋ ਜਿਹਦੀ ਸਪੀਡ ਜ਼ਿਆਦਾ ਹੈ, ਪ੍ਰੋਪਰ ਐਕੂਰੇਸੀ ਦੇ ਨਾਲ, ਤੇ ਉਹੀ ਮੈਂ ਚਾਹੁੰਦਾ ਸੀ ਵਿਨਰ ਹੋਵੇ, ਤੇ ਉਹੀ ਹੋਇਆ। ਖਿਲਾਰੇ ਤੇ ਅਸੀਂ ਟਾਈਪਿੰਗ ਟੈਸਟ ਲਿਆ, ਉਹਦੇ ਵਿੱਚ ਬਿਲਕੁਲ ਸਹੀ, ਬਲਕਿ ਕਿਸੇ ਦੀ ਵੀ ਮੈਚ ਨਹੀਂ ਹੋਈ ਟਾਈਪਿੰਗ। ਥੋੜਾ ਬਹੁਤਾ ਫਰਕ ਹਰੇਕ ਦਾ ਪਿਆ, ਪੁਆਇੰਟਾਂ 'ਚ ਟਾਈਪਿੰਗ ਟੈਸਟ ਮਤਲਬ ਸਪੀਡ ਆਈ ਹੈ, ਤੇ ਤੁਹਾਡੇ ਸਾਹਮਣੇ ਹੈ ਜਿਹੜੀ ਇਹ ਸਪੀਡ ਆ ਰਹੀ ਹੈ ਖਿਲਾਰੇ ਵੈਬਸਾਈਟ ਦੇ ਅਕੋਰਡਿੰਗ ਹੈ, ਤੇ ਉਹ ਵੀ ਮੈਂ ਕੈਂਡੀਡੇਟ ਦੇ ਅਕੋਰਡਿੰਗ ਜਿਵੇਂ ਉਹਨਾਂ ਨੇ ਕਿਹਾ, ਮਤਲਬ ਇਹ ਸਾਈਟ ਤੇ ਕਰਵਾ ਲਓ ਤਾਂ ਲਿਆ। ਮਤਲਬ ਇਹਦੇ ਵਿੱਚ ਬਿਲਕੁਲ ਵੀ ਕਿਸੇ ਕਿਸਮ ਦੀ ਕੋਈ ਹੇਰਾਫੇਰੀ ਦੀ ਕੋਈ ਗੁੰਜਾਇਸ਼ ਨਹੀਂ ਸੀਗੀ। ਬਾਕੀ ਮੈਨੂੰ ਸੁਜੈਸ਼ਨ ਦਿਓ, ਕੋਈ ਭੁੱਲ ਚੁੱਕ ਹੋਈ ਹੋਵੇ, ਕਿਸੇ ਕੈਂਡੀਡੇਟ ਨੂੰ ਕੋਈ ਚੰਗਾ ਨਹੀਂ ਲੱਗਿਆ। ਇੱਕ ਤਾਂ ਹੈ ਹੀ ਹੈ ਮੇਰਾ ਦੋਸਤ ਜਿਹਨੂੰ ਥੋੜਾ ਜਿਹਾ ਬੁਰਾ ਲੱਗਿਆ, ਉਹ ਨਾਰਾਜ਼ ਹੋ ਕੇ ਚਲਾ ਵੀ ਗਿਆ ਸੀਗਾ। ਬਟ ਚਲੋ ਮੈਂ ਚਾਹੁੰਦਾ ਸਾਰੇ ਮੈਨੂੰ ਸੁਜੈਸ਼ਨ ਦਿਓ ਕਿ ਇਸ ਤਰ੍ਹਾਂ ਦੇ ਟਾਈਪਿੰਗ ਟੈਸਟ ਅੱਗੇ ਤੋਂ ਹੋਣੇ ਚਾਹੀਦੇ ਨੇ ਜਾਂ ਨਹੀਂ। ਅੱਗੇ ਤੋਂ ਵੀ ਅਗਰ ਕਰਾਵਾਂ ਟਾਈਪਿੰਗ ਟੈਸਟ ਤਾਂ ਮੈਨੂੰ ਦੱਸੋ ਕੌਣ ਭਾਗ ਲੈਣਗੇ। ਜਿਨ੍ਹਾਂ ਨੇ ਭਾਗ ਲੈਣਾ ਨੀਚੇ ਕਮੈਂਟ ਕਰੋ ਕਿ ਹਾਂਜੀ ਅਸੀਂ ਨੈਕਸਟ ਟਾਈਮ ਵੀ ਇਸ 'ਚ ਭਾਗ ਲਵਾਂਗੇ, ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਦੁਬਾਰਾ ਕਰਾਉਣ ਦੀ, ਅਗਰ ਕੈਂਡੀਡੇਟ ਜ਼ਿਆਦਾ ਹੋਏ। ਜਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਕਿ ਆਪਾਂ ਇਕੱਲੇ ਬੱਚਿਆਂ ਦਾ, ਸਟੂਡੈਂਟ ਜਿਹੜੇ ਸਕੂਲ 'ਚ ਪੜ੍ਹਦੇ ਨੇ 18 ਸਾਲ ਤੋਂ ਨੀਚੇ ਨੇ, ਸਿਰਫ ਉਹਨਾਂ ਦਾ ਵੀ ਕਰਵਾ ਸਕਦੇ ਹਾਂ। ਕਮੈਂਟ ਕਰਿਓ, ਮੈਨੂੰ ਦੱਸਿਓ, ਸੁਜੈਸ਼ਨ ਦਿਓ ਆਪਣੇ। ਓਕੇ ਜੀ, ਥੈਂਕਸ ਫॉर ਵਾਚਿੰਗ।